ਲੋੜ ਵੇਲੇ ਗਧੇ ਨੂੰ ਬਾਪ ਕਹਿ ਦਿਓ, ਜੇ ਨਹੀਂ ਜ਼ਰੂਰ ਤਾਂ ਬਾਪ ਨੂੰ ਗਧਾ ਕਹਿ ਦਿਓ। ਅੱਜ ਉਹ ਰਾਜਨੀਤੀ, ਅਤੇ ਜਿਸ ਵਕਤ ਪੁਰਾਣੇ ਜ਼ਮਾਨੇ ਵਿੱਚ ਸੀ ਕਿ ਆਪਣੇ ਟੀਚਰਾਂ ਨੂੰ ਗੁਰੂ ਮੰਨਦੇ ਸੀ, ਮਾਂ ਬਾਪ ਨੂੰ ਸਭ ਤੋਂ ਵੱਡੇ ਸਮਝਦੇ ਸੀ, ਇਹੀ ਦੇਵੀ ਦੇਵਤਾ ਹੈਗੇ ਆ, ਇਹਨਾਂ ਨੂੰ ਅਸੀਂ ਪੂਜੀਏ, ਉਹ ਚੀਜ਼ ਦਾ ਵਿੱਚ ਬਦਲਾਅ ਆਇਆ ਹੈ। ਨਾ ਤਾਂ BJP ਨੇ 100 ਗੰਢਾ ਖਾਧਾ ਅਤੇ ਨਾ 100 ਛਿੱਤਰ ਖਾਧਾ। ਵੱਡੇ ਘਰ ਜੰਮ ਕੇ ਛੋਟੀਆਂ ਸੋਚਾਂ ਅਸੀਂ ਕਿਉਂ ਲੈ ਕੇ ਚੱਲ ਰਹੇ ਹਾਂ? ਤੁਹਾਡੀ ਕਮਿਟਮੈਂਟ ਜਿਹੜੀ ਹੈ ਪਾਰਟੀ ਦੇ ਨਾਲ ਬੜੀ ਜ਼ਿਆਦਾ ਦੇਖਣ ਨੂੰ ਮਿਲੀ ਹੈ। ਤੁਸੀਂ ਕਾਂਗਰਸ ਦਾ ਪੱਲਾ ਜਿਹੜਾ ਹੈ ਨਹੀਂ ਛੱਡਿਆ। ਦੂਜੇ ਪਾਸੇ ਕੁਝ ਅਜਿਹੇ ਪੋਲੀਟੀਸ਼ੀਅਨਸ ਲੀਡਰ ਵੀ ਨੇ ਜਿਹੜੇ ਕਦੀ ਕਾਂਗਰਸ ਤੋਂ BJP ਜੰਪ ਕਰਦੇ ਰਹੇ, ਕਦੀ BJP ਤੋਂ ਕਾਂਗਰਸ ਆ ਜਾਂਦੇ ਨੇ। ਕਿਤੇ ਨਾ ਕਿਤੇ ਦਲ ਬਦਲੂ ਜਿਹੜੀ ਹੈ ਪੋਲੀਟਿਕਸ ਦਿਖਦੀ ਹੈ, ਲੇਕਿਨ ਫਿਰ ਵੀ ਪਾਰਟੀ ਹਾਈਕਮਾਂਡ ਉਹਨਾਂ ਨੂੰ ਬਰਦਾਸ਼ਤ ਕਰਦੀ ਹੈ। ਤੁਹਾਡਾ ਕੀ ਇੱਥੇ ਇਸ 'ਤੇ ਨਜ਼ਰੀਆ? ਮੈਨੂੰ ਜਦੋਂ ਵੀ ਮੇਰੀ ਪਾਰਟੀ ਨੇ ਮੌਕਾ ਦਿੱਤਾ, ਇੱਕ ਤਾਂ ਅੱਜ ਤੱਕ ਮੈਂ ਕਦੇ ਕੁਛ ਮੰਗਿਆ ਨਹੀਂ ਉਹਦਾ। ਮੈਨੂੰ ਬਿਨਾਂ ਮੰਗੇ 2-3 ਵਾਰੀ ਪਾਰਟੀ ਦਾ ਪ੍ਰਧਾਨ ਬਣਾਇਆ, ਲੇਕਿਨ ਮੈਨੂੰ ਮੌਕਾ ਉਦੋਂ ਦਿੱਤਾ ਜਦੋਂ ਬਾਕੀ ਸਾਡੇ ਜਿਹੜੇ ਪਹਿਲੀ ਲਾਈਨ ਦੇ ਲੀਡਰ ਕਹਾਉਂਦੇ ਸੀ ਆਪਣੇ ਆਪ ਨੂੰ, ਜਿਵੇਂ ਤੁਸੀਂ ਕਿਹਾ, ਕੋਈ ਛੱਡ ਕੇ ਵਾਗਿਆ, ਕੋਈ ਛੱਡ ਕੇ ਆ ਗਿਆ, ਜੋ ਸੂਟ ਕੀਤਾ ਆ ਜਾਓ, ਜੋ ਸੂਟ ਕੀਤਾ ਛੱਡ ਜਾਓ। ਲੇਕਿਨ ਮੈਂ ਜਦੋਂ ਤੋਂ ਅੱਖਾਂ ਖੋਲੀਆਂ, ਮੈਂ ਇਸ ਪਾਰਟੀ ਕਾਂਗਰਸ ਪਾਰਟੀ ਨਾਲ ਖੜੀ ਹਾਂ। ਮੈਂ ਉਸ ਤੋਂ ਬਾਅਦ ਆਪਣੀ ਸਿਨਸੈਰਿਟੀ ਨਾਲ, ਆਪਣੀ ਪੂਰੀ ਕਮਿਟਮੈਂਟ ਦੇ ਨਾਲ ਉਸ ਪਾਰਟੀ ਦਾ ਝੰਡਾ ਬੁਲੰਦ ਕੀਤਾ। ਜਦੋਂ ਕੋਈ ਤਿਆਰ ਨਹੀਂ ਹੁੰਦਾ ਸੀ ਉਸ ਵੇਲੇ ਮੈਂ ਪ੍ਰਧਾਨਗੀ, ਮੈਨੂੰ ਯਾਦ ਹੈ ਕਿ 2007 ਤੋਂ ਬਾਅਦ ਸਰਕਾਰ ਅਕਾਲੀਆਂ ਦੀ ਆਈ ਸੀ, ਤਾਂ ਕੈਪਟਨ ਸਾਹਿਬ ਵੀ ਇੱਥੇ ਮੇਰੇ ਕੋਲ ਆਏ ਸੀ ਘਰ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਮੈਂ ਤਾਂ ਬਾਹਰ ਜਾਣਾ, ਕਿਉਂਕਿ ਉਹਨਾਂ 'ਤੇ ਕਾਫੀ ਕੇਸ ਕੂਸ ਬਣੇ, ਸਮਝਦੇ ਸੀ ਅਕਾਲੀ ਕਿ ਸਾਡੇ 'ਤੇ ਇਹਨਾਂ ਨੇ ਕੀਤਾ ਧੱਕਾ, ਅਤੇ ਅਸੀਂ ਹੁਣ ਉਹ ਬਦਲਾ ਲਵਾਂਗੇ, ਬਦਲੇ ਦੀ ਰਾਜਨੀਤੀ ਆਉਣੀ ਸੀ। ਇਹਨਾਂ ਨੂੰ ਡਰ ਸੀ ਉਸ ਗੱਲ ਦਾ, ਇਹ ਸਹੁੰ ਚੱਕਣ ਮੇਰੀ ਜਾਣਾ ਚਾਹੁੰਦੇ ਸੀਗੇ ਵਿਧਾਨ ਸਭਾ 'ਚ, ਕਿ ਮੈਨੂੰ ਜੇ ਇੱਥੇ ਸਹੁੰ ਚੁਕਾ ਦੇਣ ਘਰੇ ਅਤੇ ਮੈਂ ਇੰਗਲੈਂਡ ਚਲੇ ਜਾਵਾਂ। ਉੱਥੇ ਬਲੈਂਕਟ ਮੇਲ ਲੈ ਕੇ ਆਏ ਸੀ ਕੈਪਟਨ ਅਮਰਿੰਦਰ ਸਿੰਘ ਜੀ। ਉਸ ਵੇਲੇ ਡਗਮਗਾਉਂਦੇ ਹੋਏ ਸਿਚੁਏਸ਼ਨ ਦੇ ਵਿੱਚ ਜਦੋਂ ਮੁਕਾਬਲਾ ਕਰਨ ਲਈ ਕੋਈ ਇਸ ਕਰਨ ਲਈ ਤਿਆਰ ਨਹੀਂ ਸੀ ਅਕਾਲੀਆਂ ਨੂੰ, ਮੈਂ ਉਦੋਂ ਪ੍ਰਧਾਨ ਬਣੀ। ਇੱਕ CM ਰਹਿਣ ਤੋਂ ਬਾਅਦ ਡਿਪਟੀ CM ਜਾਂ ਮਿਨਿਸਟਰ ਬਣਨਾ, ਉਹ ਇੱਕ ਬਹੁਤ ਵੱਡੀ, ਮੈਂ ਸਮਝਦੀ ਹਾਂ ਵੀ, ਔਖ ਵਾਲੀ ਗੱਲ ਹੁੰਦੀ ਹੈਗੀ ਹੈ। ਮੈਜੋਰਟੀ ਜਿਹੜੀ ਹੈਗੀ ਹੈ ਉਹ ਆਪਰਚੁਨਿਸਟ ਲੋਕਾਂ ਦੀ ਆ ਗਈ ਹੈ, ਛੋਟੀ ਸੋਚ ਦੇ ਸਾਡੀ ਵਿੱਚ ਆ ਗਈ ਹੈ। ਛੇਤੀ ਅਸੀਂ ਆਪਣੇ ਲਈ, ਮੈਨੂੰ ਕੀ ਮਿਲਦਾ ਤਾਂ ਸਭ ਠੀਕ ਹੈ, ਜੇ ਮੈਨੂੰ ਨਹੀਂ ਮਿਲਦਾ ਸਭ ਕੁਛ ਮਾੜਾ ਹੈ, ਇਹ ਆ ਗਈ ਹੈ ਮੇਰੇ 'ਚ। ਉਸ ਤਰ੍ਹਾਂ ਦਾ ਨਾ ਸੋਚ ਹੈ, ਨਾ ਖਿਆਲ ਹੈ, ਨਾ ਦਿਲ ਹੈ ਮੇਰਾ ਇਸ ਤਰ੍ਹਾਂ। ਅੱਜ ਮੈਂ ਹੈਰਾਨ ਹਾਂ ਕਿ ਨਹੀਂ, ਸ਼ਰਮ ਮੰਨਦੇ ਸੀ ਲੋਕ ਅੱਗੇ ਕਿ ਮੈਂ ਇਸ ਪਾਰਟੀ 'ਚ ਖੜ੍ਹਾ, ਮੈਂ ਛੱਡ ਕੇ ਕਿਵੇਂ ਜਾਵਾਂ। ਮੈਂ ਕੱਲ੍ਹ ਤੱਕ ਦੂਜੀਆਂ ਪਾਰਟੀਆਂ ਨੂੰ ਗਾਲਾਂ ਕੱਢਦਾ ਰਿਹਾ, ਇਸ ਪਾਰਟੀ ਦੇ ਗੁਣ ਗਾਉਂਦਾ ਰਿਹਾ, ਅੱਜ ਮੈਂ ਉਸ ਗੁਣ ਗਾਉਣ ਵਾਲੀ ਪਾਰਟੀ ਨੂੰ ਮਾੜਾ ਕਿਵੇਂ ਕਹਾਂ? ਉਹਦੇ ਗੈਰਤ ਹੁੰਦੀ ਸੀ ਥੋੜ੍ਹੀ ਜਿਹੀ, ਅੱਜ ਇਹ ਗੈਰਤ ਹੀ ਖਤਮ ਹੋ ਗਈ ਹੈ। ਮਨੀ ਅਤੇ ਜਿਹਨੂੰ ਕਹਿੰਦੇ ਮਸਲ ਪਾਵਰ, ਇਹ ਪਾਵਰ ਚਾਹ ਗਈ ਹੈ ਕਿ ਕੁਛ ਲੋਕ ਦਲ ਬਦਲ ਕੇ BJP 'ਚ ਜਾ ਰਹੇ ਆ, ਜਾਣਾ ਚਾਹੁੰਦੇ ਆ, ਉਹ ਸਿਰਫ ਆਪਣਾ ਸੋਚਦੇ ਹੈਗੇ ਨੇ। ਇਹਨਾਂ ਵਿੱਚ ਜੋ ਮੈਂ ਅਮਿਤ ਸ਼ਾਹ ਦਾ ਸੁਣ ਰਹੀ ਸੀ, ਜਾਂ ਮੈਂ ਇੱਕ ਦੋ ਹੋਰ ਲੀਡਰਾਂ ਨੂੰ ਕੈਪਟਨ ਅਮਰਿੰਦਰ ਸਿੰਘ ਜੀ ਸੁਣ ਰਹੀ ਸੀ ਕਿ ਅਸੀਂ BJP ਨਾਲ ਰਲ ਕੇ ਬਣਾਵਾਂਗੇ, ਕੌਣ ਹੈ BJP, ਕੀ ਕੀਤਾ BJP ਨੇ, ਸਾਡਾ ਕਿੰਨਾ ਕੁ ਨੁਕਸਾਨ ਹੋਇਆ BJP ਦਾ, ਅਤੇ ਉਹਨਾਂ ਨੂੰ ਯਾਦ ਨਹੀਂ ਹੈ ਇਹ ਸਾਰੀਆਂ ਚੀਜ਼ਾਂ। ਸਾਡਾ ਜਿਹੜਾ ਪੂਰਾ 1.5 ਸਾਲ ਤੱਕ ਪੰਜਾਬ ਦੀਆਂ ਮਾਵਾਂ, ਭੈਣਾਂ, ਬੱਚੇ, ਔਰਤਾਂ ਘਰ ਦਾ ਛੱਡ ਕੇ, ਇੱਕ ਦਿਨ ਘਰ ਛੱਡਿਆ ਜਾਂਦਾ ਔਰਤ ਦਾ ਤਾਂ ਹਾਲੋਂ ਬੇਹਾਲ ਹੋ ਜਾਂਦਾ ਹੈਗਾ, ਉੱਥੇ ਛੱਡ ਕੇ ਬਜ਼ੁਰਗ ਸਾਡੇ ਭੈਣ ਭਾਈ ਬੈਠੇ ਨੇ, ਉਹਨਾਂ ਦੇ ਨਾਲ ਜ਼ਿੰਦਗੀਆਂ ਦਾ ਖਿਲਵਾੜ ਕੀਤਾ। 700 ਤੋਂ ਵੱਧ ਸਾਡੇ ਬੰਦੇ ਸ਼ਹੀਦ ਹੋਏ ਉਹਨਾਂ ਪਰਿਵਾਰਾਂ ਦੇ ਵਿੱਚ, ਵਾਪਸ ਹੋ ਕੇ ਮੋਰਚਾ ਕਾਨੂੰਨ ਵਾਪਸ ਕਰਾ ਕੇ, ਬੰਦੇ ਨਹੀਂ ਵਾਪਸ, ਲਾਸ਼ਾਂ ਗਈਆਂ ਉੱਥੇ ਘਰ, ਉਹ ਐਡਾ ਵੱਡਾ ਨੁਕਸਾਨ ਕੀਤਾ। ਕਿਸ ਤਰੀਕੇ ਨਾਲ ਜ਼ਾਲਮਤਾ ਦੇ ਹਮਲੇ, ਲਖੀਮਪੁਰ ਵਰਗੇ ਕਾਂਡ ਵਰਤੇ, ਕਿਸ ਤਰੀਕੇ ਨਾਲ ਸਾਡੀਆਂ ਦਿੱਲੀ ਔਰਤਾਂ ਬੈਠੀਆਂ ਅਤੇ ਆਈ ਗੱਡੀਆਂ ਚੜ੍ਹਾ ਦੇਣੀਆਂ, ਜੋ ਕਤਲੇਆਮ ਕੀਤਾ ਇਹਨਾਂ ਨੇ, ਜਿਵੇਂ ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਕਿ ਇਹ ਕਾਲੇ ਅੰਗਰੇਜ਼ਾਂ ਨੇ ਭਾਰਤ ਵਿੱਚ ਕਤਲੇਆਮ ਕੀਤਾ, ਔਰ ਇੰਨਾ ਭਾਰੀ ਨੁਕਸਾਨ ਹੋ ਕੇ, ਜਿਵੇਂ ਕਹਿੰਦੇ ਨਾ ਤਾਂ BJP ਨੇ 100 ਗੰਢਾ ਖਾਧਾ ਅਤੇ ਨਾ 100 ਛਿੱਤਰ ਖਾਧਾ। ਅੱਜ ਤੁਸੀਂ ਜੇ ਵਾਪਸੀ ਲੈਣੇ ਸੀ, ਪਹਿਲੀ ਗੱਲ ਤੁਹਾਨੂੰ ਲਾਗੂ ਕਰਨ ਲਈ ਮੰਗਿਆ ਕਿਸੇ ਨੇ ਨਹੀਂ, ਆਪਣੇ ਆਪ ਕਿਹੜੀ ਪਲਾਨ, ਕਿਹੜੇ ਬੈਨੀਫਿਟ, ਕਿਹੜੇ ਵੱਡੇ ਲੋਕਾਂ ਦੀ ਮਦਦ ਕਰਨ ਲਈ ਤੁਸੀਂ ਧੱਕੇ ਨਾਲ ਲਾਗੂ ਕਰ ਰਹੇ ਸੀ, ਫਿਰ ਸਾਲ ਤੱਕ ਤੁਹਾਨੂੰ ਸੁਰਤ ਨਹੀਂ ਆਈ, ਸਾਲ ਤੱਕ ਤੁਸੀਂ ਵਾਪਸ ਨਹੀਂ ਲਿਆ, ਹੁਣ ਸਾਲ ਤੋਂ ਬਾਅਦ ਵਾਪਸ ਲੈ ਕੇ ਕਹਿੰਦੇ ਹੋ ਕਿਸਾਨ ਆਪਣੇ ਘਰਾਂ ਨੂੰ ਜਾਣ ਛੇਤੀ। ਕਿਸਾਨਾਂ ਨੂੰ ਬਿਠਾਇਆ ਤਾਂ ਤੁਸੀਂ ਸਾਲ ਤੱਕ ਦਾ, ਅਤੇ ਵਾਪਸ ਇੱਕ ਦਿਨ ਚਲੇ ਜਾਣ ਕਿਉਂਕਿ ਤੁਹਾਡੀਆਂ ਇਲੈਕਸ਼ਨਾਂ ਪੂਰੇ ਆ ਗਈਆਂ। ਹੁਣ ਮੌਜੂਦਾ ਸਮੇਂ ਚਰਨਜੀਤ ਸਿੰਘ ਚੰਨੀ ਚੀਫ ਮਿਨਿਸਟਰ ਨੇ, ਦੂਸਰੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ, ਇਹਨਾਂ ਦੋਵਾਂ ਦੇ ਆਉਣ ਦੇ ਨਾਲ, ਸਾਰਾ ਲੀਡ ਕਰਨ ਦੇ ਨਾਲ, ਤੁਸੀਂ ਆਪਣੇ ਆਪ ਨੂੰ ਜਾਂ ਪੰਜਾਬ ਦੀ ਰਾਜਨੀਤੀ ਦਾ ਫਿਊਚਰ ਅੱਗੇ ਕੀ ਵੇਖਦੇ ਹੋ? ਸਾਡੇ ਬੱਚੇ, ਨੌਜਵਾਨ ਬੇਰੁਜ਼ਗਾਰ ਸੜਕਾਂ 'ਤੇ ਫਿਰਦੇ ਨੇ, ਨੌਕਰੀਆਂ ਮੰਗਦੇ ਫਿਰਦੇ ਆ, ਕਈ ਕੱਚੇ ਆ ਮੰਗਦੇ ਫਿਰਦੇ ਆ, ਅਸੀਂ ਉਹਨਾਂ ਨੂੰ ਕਿਉਂ ਨਹੀਂ ਦਿੰਦੇ ਸੀ? ਅਸੀਂ ਉਹ ਪੋਸਟਾਂ ਨੂੰ ਕਿਉਂ ਨਹੀਂ ਪੱਕੀਆਂ ਕੀਤੀਆਂ? ਅਸੀਂ ਨਵਾਂ ਰੁਜ਼ਗਾਰ ਕਿਉਂ ਨਹੀਂ ਦਿੱਤਾ? ਅਸੀਂ ਉਹੀ ਪੈਸਾ ਜੋ ਅਸੀਂ ਵੱਡੇ ਵੱਡੇ ਆਪੋ ਆਪਣੇ ਥਾਵਾਂ 'ਤੇ ਰੱਖ ਲਿਆ, ਉਹਦਿਆਂ 'ਤੇ ਖਰਚ ਕੇ, ਇਹ ਅਸੀਂ ਆਵਾਮ ਲਈ, ਜਨਤਾ ਲਈ, ਸਾਡਾ ਪ੍ਰਸ਼ਾਸਨਿਕ ਥੱਲੇ ਵਾਲਾ ਢਾਂਚਾ ਹੈਗਾ,
ਔਰ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਉੱਥੇ ਕਿਉਂ ਨਹੀਂ ਖਰਚੀਆਂ। ਇਹ ਜਿਹੜੀ ਹੈਗੀ ਹੈ ਪ੍ਰਸ਼ਾਸਨਿਕ ਜਿਹੜੀ 450 ਪਹਿਲਾਂ ਮਹੀਨੇ ਤੋਂ ਪਹਿਲਾਂ ਵਾਲੀ ਸਰਕਾਰ ਸੀ ਉਹਦੇ ਵਿੱਚ ਇਹ ਬਹੁਤ ਵੱਡਾ ਖਮਿਆਜ਼ਾ ਅਤੇ ਬਹੁਤ ਵੱਡਾ ਨੁਕਸ ਰਿਹਾ ਜਿਹੜਾ ਹੈਗਾ। ਅੱਜ ਜਿਹੜੀ 4 ਮਹੀਨੇ ਤੋਂ ਆਈ ਵੀ ਸਰਕਾਰ ਹੈ ਇਹ ਮੈਂ ਸਮਝਦੀ ਹਾਂ ਕਿ ਸਧਾਰਨ ਹਾਲਾਤਾਂ 'ਚੋਂ ਨਿਕਲੇ ਹੋਏ ਲੋਕਾਂ ਦੀ ਬਣੀ ਵੀ ਸਰਕਾਰ ਹੈ ਅਤੇ ਮੁੱਖੀ ਵੀ ਉਹਦੇ ਚਰਨਜੀਤ ਧਾਰਨ ਪਰਿਵਾਰ 'ਚੋਂ ਆਏ ਨੇ। ਇਹਦੇ ਵਿੱਚ ਭਾਵਨਾਵਾਂ, ਸੱਚਾਈ, ਗਰਾਊਂਡ ਰਿਐਲਿਟੀ ਕੀ ਹੈ ਔਰ ਜੋ ਸੱਚੇ ਸੁੱਚੇ ਤੌਰ 'ਤੇ ਹੋਣੀ ਚਾਹੀਦੀ ਹੈ ਇੱਕ ਸੂਬੇ ਦੀ ਸਟੇਟ ਦੀ ਸਰਕਾਰ ਦਾ ਖਿਆਲ ਸਾਰੇ ਵਰਗਾਂ ਲਈ ਉਹਨਾਂ ਦੇ ਬੈਨੀਫਿਟਾਂ ਲਈ, ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਹੰਝੂ ਨਾ ਕਿਸੇ ਦੀਆਂ ਅੱਖਾਂ 'ਚ ਆਉਣ ਦੇਈਏ। ਅੱਜ ਉਸ ਨੂੰ ਲੈ ਕੇ ਚੱਲੇ ਵੀ ਹੈ, ਹਾਲਾਂਕਿ ਟਾਈਮ ਘੱਟ ਆ ਗਿਆ ਇਲੈਕਸ਼ਨ ਦਾ। ਅੱਛਾ ਹੁੰਦਾ ਜੇ ਸਾਡੀ ਹਾਈ ਕਮਾਂਡ ਇਹੀ ਚੇਂਜ ਸਾਲ ਜਾਂ 2 ਸਾਲ ਪਹਿਲਾਂ ਕਰ ਲੈਂਦੀ। ਮੈਂ ਕੈਪਟਨ ਅਮਰਿੰਦਰ ਸਿੰਘ, ਜੇ ਤੁਸੀਂ 1920 ਦੇ ਵਿੱਚ ਛੱਡ ਕੇ ਚਲੇ ਗਏ ਸੀ ਤੁਸੀਂ ਕਹਿੰਦੇ ਹੋ ਤਾਂ ਮੁੜ ਕੇ ਫਿਰ ਵਾਪਸ ਆ ਗਏ ਤੁਸੀਂ, ਇਹ ਤੁਸੀਂ ਸਰਾਂ ਸਮਝ ਰੱਖੀ ਹੈ ਕਾਂਗਰਸ ਪਾਰਟੀ? ਜਦੋਂ ਮਰ ਛੱਡ ਕੇ ਜਾਓ, ਜਦੋਂ ਮਰ ਛੱਡ ਕੇ ਆਓ ਤਾਂ ਫਿਰ ਤੁਸੀਂ ਛੱਡ ਕੇ ਫਿਰ ਕਾਂਗਰਸ 'ਚ ਆ ਗਏ, ਉਦੋਂ ਕਾਂਗਰਸ ਮਾੜੀ ਹੈ। ਮੈਨੂੰ ਪਤਾ, ਮੈਨੂੰ ਕਿਹਾ ਇਹਨਾਂ ਨੇ ਕਿ ਮੈਨੂੰ ਸੀਤਾਰਾਮ ਕੇਸਰੀ ਵਾਪਸ ਨਹੀਂ ਲੈ ਰਹੇ, ਮੈਨੂੰ ਤੁਸੀਂ ਸ਼ਾਮਿਲ ਕਰਾਓ ਕਾਂਗਰਸ ਦੇ ਵਿੱਚ। 2 ਮਹੀਨੇ ਮੇਰੇ ਪਿੱਛੇ ਫਿਰਦੇ ਰਹੇ ਨੇ, ਮੈਂ ਇਹਨਾਂ ਨੂੰ ਸ਼ਾਮਿਲ ਕਰਾਇਆ। ਕੇਸਰੀ ਜੀ ਮੰਨਣ ਲਈ ਤਿਆਰ ਨਹੀਂ ਸੀ, ਮੈਂ ਇਹਨਾਂ ਦੀ ਜ਼ਬਾਨ 'ਤੇ ਬਹਿ ਕੇ, ਕੋਈ ਮੈਂ ਉਸ ਘਰ 'ਚੋਂ ਆਈ ਹਾਂ ਜਿੱਥੇ ਮੈਂ ਜੋ ਜਵਾਨ ਕਰਦੀ ਹਾਂ ਉਹ ਭਗਾਉਣੀ ਹਾਂ, ਅਤੇ ਮੈਂ ਸਮਝਦੀ ਹਾਂ ਕਿ ਜੋ ਕੋਈ ਮੈਨੂੰ ਜਵਾਨ ਕਰ ਰਿਹਾ ਭਗਾਊਗਾ। ਇਹਨਾਂ ਨੇ ਕਿਹਾ ਕਿ ਮੈਂ ਤੁਸੀਂ ਮੇਰੇ ਧਰਮ ਭੈਣ ਹੋ, ਮੈਂ ਧਰਮ ਭਰਾ ਹੈਗਾ ਤੁਹਾਡਾ। ਤੁਸੀਂ ਕਿਹਾ ਤੁਸੀਂ ਉਹਨਾਂ ਨੂੰ ਭਰਾ ਬਣਾਇਆ, ਕਿ ਉਹਨਾਂ ਨੇ ਭਰਾ ਅਤੇ ਭੈਣ ਵਾਲਾ ਰਿਸ਼ਤਾ ਨਹੀਂ ਨਿਭਾਇਆ? ਮੈਂ ਅੱਜ ਮੇਰੇ 'ਤੇ ਕੀਤੇ ਹੋਏ ਜ਼ੁਲਮਾਂ ਦੀ ਦਾਸਤਾਨ ਮੈਂ ਵਾਰ ਵਾਰ ਦੱਸ ਕੇ ਇੱਕ ਭਰਾ ਦੇ ਰਿਸ਼ਤੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦੀ। ਮੈਂ ਜੇ ਸੁਣਾਉਣ ਲੱਗਾ ਤਾਂ ਇੰਨੀਆਂ ਲੰਬੀਆਂ ਗੱਲਾਂ ਜਿੱਥੇ ਕਦਮ ਕਦਮ 'ਤੇ ਮੈਂ ਕਹਿੰਦਾ ਦੁਸ਼ਮਣ ਵੀ ਕੋਈ ਤੁਹਾਡੇ ਨਾਲ ਉਸ ਤਰ੍ਹਾਂ ਦਾ ਨਹੀਂ ਕਰਦਾ ਹੈਗਾ। ਇੱਕ ਵਾਰ ਨਹੀਂ, 2 ਵਾਰ ਨਹੀਂ, ਪਹਿਲੀ ਵਾਰ ਇਲੈਕਸ਼ਨ ਦੇ ਵਿੱਚ ਹੀ ਔਨ ਰਿਕਾਰਡ ਹੈਗਾ ਕਿ ਮੈਂ ਖੜੀ ਹੋਈ ਹਾਂ ਮੇਰੇ ਮੁਕਾਬਲੇ 'ਚ ਇੱਕ, ਇਹਨਾਂ ਨੇ ਚਾਂਦੀ ਰਾਮ ਖੜਾ ਕੀਤਾ ਜਿਹੜਾ ਇਹਨਾਂ ਦੇ ਘਰ ਪੁਲਿਸ ਦੇ ਵਿੱਚ ਹੁੰਦਾ ਸੀਗਾ ਕਿ ਗੁੱਜਰ ਆ ਵੋਟ ਤੋੜੂਗਾ। ਮੈਂ ਤਾਂ ਕੁਛ ਪਤਾ ਨਹੀਂ ਸੀ ਕੀਤਾ, ਇਹਨਾਂ ਨੇ ਸ਼ਾਪ ਨਹੀਂ ਕੀਤਾ ਸੀ ਇਹਨਾਂ ਨੇ। ਦੂਜਾ ਸਾਡੇ ਇੱਕ ਬਾਂਸਲ ਖੜਾ ਕੀਤਾ ਕਿ ਹਿੰਦੂ ਵੋਟ ਤੋੜੂਗਾ, ਗੱਡੀਆਂ ਪੈਸੇ ਉੱਥੇ ਸਪਲਾਈ ਕਰਦੇ ਰਹੇ। ਉੱਧਰੋਂ ਚਟਾਲਾ ਜੀ, ਚਲੋ ਉਹਨਾਂ 'ਤੇ ਮੈਨੂੰ ਕੋਈ ਮਾਖਤਾ ਨਹੀਂ ਚਟਾਲਾ ਜੀ, ਕਿਉਂਕਿ ਸਾਡੇ 27-28 ਹਰਿਆਣਵੀ ਪਿੰਡ ਨੇ। ਮੇਰਾ ਜਿਹੜਾ ਹਲਕਾ ਹੈਗਾ ਉਹ ਹਰਿਆਣੇ ਦੇ 3 ਬਾਰਡਰਾਂ 'ਤੇ ਵੱਸਦਾ ਹੈ। ਅੱਧਾ ਲਹਿਰਾ ਬਲਾਕ ਮੇਰਾ ਜਾਖਲ ਇੱਕ ਹਰਿਆਣੇ ਦਾ ਕਸਬਾ ਹੈ, ਉਹਦੇ ਦੂਜੇ ਪਾਸੇ ਹੈ, ਅੱਧਾ ਦੂਜੇ ਪਾਸੇ, ਟੱਪ ਕੇ ਜਾਂਦੇ ਹਾਂ ਅਸੀਂ ਵਿੱਚੋਂ ਹਰਿਆਣੇ ਦੇ। ਸੋ ਉਸ ਕਰਕੇ 27 ਪਿੰਡਾਂ 'ਚ ਉਹਨਾਂ ਨੇ ਆ ਕੇ ਚਟਾਲਾ ਜੀ ਨੇ ਸਾਹਮਿਆ। ਬਾਦਲ ਮੇਰੇ ਵਿਰੋਧੀ ਪਾਰਟੀ ਦੇ, ਮੈਨੂੰ ਇਤਰਾਜ਼ ਕੋਈ ਨਹੀਂ, ਲੇਕਿਨ ਕਿੰਨਿਆਂ ਥਾਵਾਂ 'ਤੇ ਕਿਸ ਕਿਸ ਤਰੀਕੇ ਨਾਲ ਮੈਨੂੰ ਹਰਾਉਣ ਦੀਆਂ ਕੋਸ਼ਿਸ਼ਾਂ ਨੇ ਲਗਾਤਾਰ ਬਹੁਤ ਵਕਤ ਕੀਤੀਆਂ, ਬਹੁਤ ਸਮੇਂ ਤੋਂ ਹਰਾ ਨਹੀਂ ਸਕੇ ਸੀ, ਅੱਜ ਵੀ ਨਹੀਂ ਹਰਾ ਸਕੇ। ਮੈਨੂੰ, ਮੈਂ ਅੱਜ ਹਾਰੀ ਹਾਂ, ਮੈਂ ਮੰਨਦੀ ਹਾਂ ਮੈਂ ਹਾਰੀ ਹਾਂ। ਉਹਦਾ ਰੀਜ਼ਨ ਇਹਨਾਂ ਦੀ ਇੰਨੀ ਤਾਕਤ ਨਹੀਂ ਕਿ ਮੈਨੂੰ ਹਰਾ ਦਿੰਦੇ, ਇਹ ਆਪ ਕਦੇ ਜਿੱਤੇ ਨਹੀਂ ਉਸ ਹਲਕਿਆਂ 'ਚੋਂ। ਪਾਰਲੀਮੈਂਟ ਵਿੱਚ ਮੈਨੂੰ ਉਹਨਾਂ ਨੇ ਕਿਹਾ ਕਿ ਮੇਰੇ ਨਾਨਕੇ ਹੈ, ਉੱਥੋਂ ਇਹ ਜਿੱਤੇ ਨਹੀਂ ਜੋ ਵੀ ਖੜਾ ਹੋਇਆ ਸਾਡਾ ਉੱਥੇ, ਅਤੇ ਕਿਉਂਕਿ ਕੱਟੜ ਸੰਤ ਚੰਦ ਸਿੰਘ ਦਾ ਹਲਕਾ ਸੀਗਾ ਲੌਂਗੋਵਾਲ ਜੀ ਦਾ, ਇਸ ਕਰਕੇ ਕੱਟੜ ਸਾਡਾ ਇਹ ਅਕਾਲੀਆਂ ਦਾ ਹਲਕਾ ਗਿਣਿਆ ਜਾਂਦਾ ਸੀਗਾ। ਲੇਕਿਨ ਉਸ ਤੋਂ ਬਾਅਦ ਉੱਥੇ ਮੈਂ ਹਰ ਵਾਰ 5 ਵਾਰ ਲਗਾਤਾਰ ਬਣੀ ਹਾਂ। ਇਸ ਵਾਰ ਇਤਫਾਕ ਐਸਾ ਹੋ ਗਿਆ ਕਿ ਸਾਡੀ ਜਿਹੜੀ ਮੈਂ ਦੱਸਿਆ ਹਰਿਆਣੇ ਦੇ ਬਾਰਡਰਾਂ 'ਤੇ ਮੇਰਾ ਹਲਕਾ ਵੱਸਦਾ, 27,000 ਵੋਟ, ਕਿਸੇ ਦਾ 12 ਹਲਕੇ ਲੱਗਦੇ ਆ, 12 'ਚੋਂ ਕਿਸੇ ਦਾ 4 ਪਿੰਡ ਲੱਗਦੇ ਹੁਣ, ਕਿਸੇ 2, ਮੇਰਾ ਸਾਰਾ ਹਲਕਾ ਹੀ ਉੱਥੇ ਵਸਿਆ। ਮੈਂ 27,000 ਵੋਟ ਮੇਰੀ ਸਰਸਾ ਦੀ ਸੀ, ਸਰਸਾ ਦਾ ਫੈਸਲਾ ਅਕਾਲੀ ਦਲ ਵੱਲ ਹੋ ਗਿਆ, ਉਹ ਫੈਸਲੇ ਤੋਂ ਕਾਰਨ ਮੈਨੂੰ ਹਰਾ ਸਕੇ। ਇਸ ਕਰਕੇ ਕਿੰਨੀਆਂ ਕੋਸ਼ਿਸ਼ਾਂ, ਮੈਂ ਕਦੇ ਵੀ ਨਹੀਂ ਇਸ ਤਰ੍ਹਾਂ ਦੀ ਗੱਲ ਸੋਚੀ, ਜਿਸ ਤਰ੍ਹਾਂ 'ਤੇ ਕਈ ਵਾਰ ਮੈਂ ਮਿਲੀ ਹਾਂ, ਕਈ ਵਾਰੀ ਚੰਗੀਆਂ ਲਿਪ ਸਿਮਤੀ ਗੱਲਾਂ ਕਰਦੇ ਰਹੇ ਨੇ, ਕਰਦੇ ਆ ਮੇਰੇ ਵਾਸਤੇ, ਲੇਕਿਨ ਪਤਾ ਨਹੀਂ ਕਿਉਂ, ਪਤਾ ਨਹੀਂ ਇਹਨਾਂ ਨੂੰ ਕਿਉਂ ਨਹੀਂ ਆਇਆ ਕਿ ਇਹ ਛੋਟੀਆਂ ਸੋਚਾਂ ਅਤੇ ਛੋਟੀਆਂ ਗੱਲਾਂ ਵੱਡੇ ਘਰ ਜੰਮ ਕੇ ਛੋਟੀਆਂ ਸੋਚਾਂ ਅਸੀਂ ਕਿਉਂ ਲੈ ਕੇ ਚੱਲ ਰਹੇ ਹਾਂ। ਇਹੀ ਮੈਂ ਸਮਝਣਾ ਚਾਹੁੰਦੀ ਹਾਂ। ਇੱਕ ਟਾਈਮ ਤੁਹਾਡੇ ਕਾਫੀ ਅੱਛੇ ਰਿਲੇਸ਼ਨਸ, ਕਾਫੀ ਅੱਛੀ ਅੰਡਰਸਟੈਂਡਿੰਗ ਮੈਂ ਕਹਿ ਸਕਦੀ ਹਾਂ ਸੀਗੀ ਦੋਵਾਂ ਦੇ ਵਿਚਾਲੇ, ਅਜਿਹਾ ਕੀ ਹੋਇਆ ਕਿ ਤੁਸੀਂ ਇੱਕ ਦੂਜੇ ਦੇ ਵਿਰੁੱਧ ਖੜੇ ਹੋ ਗਏ? ਦੇਖੋ, ਪੋਲੀਟੀਕਲ ਜਿਵੇਂ ਮੈਂ ਕਹਿੰਦੇ ਹਾਂ ਕੁਰਸੀ ਦੀ ਭੁੱਖ, ਮੈਂ ਤਾਂ ਆਪਣਾ ਖੁਦ ਰਿਜ਼ਾਈਨ ਦੇ ਕੇ ਇਹਨਾਂ ਨੂੰ ਪ੍ਰਧਾਨਮੰਤਰੀ ਰਿਜ਼ਾਈਨ ਦੇ ਕੇ ਇਹਨਾਂ ਨੂੰ ਬਣਵਾ ਕੇ ਲੈ ਕੇ ਸੀ ਪਾਰਟੀ ਸ਼ਾਮਿਲ ਕੀਤਾ, ਮੈਂ ਤਾਂ ਤਿਆਗ ਕੀਤਾ ਕਿਉਂਕਿ ਮੇਰੇ ਮਾਂ ਬਾਪ ਨੇ ਦੇਸ਼ ਲਈ ਤਿਆਗ ਕੀਤਾ ਸੀ, ਉਹ ਖੂਨ 'ਚੋਂ ਬਣੀਆਂ। ਇਹਨਾਂ ਦੀ ਕੁਰਸੀ ਦੀ ਭੁੱਖ ਰਹੀ ਇਹਨਾਂ ਨੂੰ ਹਮੇਸ਼ਾ ਹੀ, ਪਹਿਲੇ ਦਿਨ ਤੋਂ, ਜਦੋਂ ਕਿਤੇ ਵੀ ਇਹਨਾਂ ਨੇ ਕੋਈ ਪਾਰਟੀ ਛੱਡੀ ਹੈ ਜਾਂ ਪਾਰਟੀ ਜੁਆਇਨ ਕੀਤੀ ਹੈ, ਉਹ ਆਪਣੀ ਕੁਰਸੀ ਤਾਕਤ ਨੂੰ ਮੁੱਖ ਰੱਖ ਕੇ ਕੀਤੀ ਹੈ। ਜਾਂ ਜਿਵੇਂ ਅੱਜ ਵੀ BJP ਨਾਲ ਕਹਿੰਦੇ ਜਾਣਾ ਚਾਹੁੰਦੇ ਹਾਂ, ਅੱਜ ਵੀ ਇਹਨਾਂ ਨੂੰ ਲੱਗਦਾ ਕਿ ਉੱਥੋਂ ਮੈਨੂੰ ਫਿਰ ਸਾਡੀ ਸਰਕਾਰ ਆਊ, ਸਾਡਾ ਰਾਜ ਆਊਗਾ। ਇਹਨਾਂ ਨੂੰ ਇਹੀ ਲੱਗਦੀ ਸੀ, ਜੈਲੇ ਸੀ ਕਿ ਇਹ ਕਿਤੇ ਨਾ ਕਿਤੇ ਮੇਰੀ ਕੁਰਸੀ 'ਤੇ ਖੋਣ ਦੇ ਲਈ ਖਤਰਾ ਨਾ ਬਣ ਜਾਵੇ, ਉਸ ਕਾਰਨ ਤੋਂ, ਜਿਹੜੀ ਕਿ ਮੈਂ ਪਲੇਟ 'ਚ ਪਾ ਕੇ ਦੇ ਸਕਦੀ ਸੀ, ਅਸੀਂ ਕੁਰਬਾਨੀ ਵਾਲੇ ਟੱਬਰ ਆਵੇ ਤਾਂ ਪਾ ਕੇ ਦੇ ਸਕਦੀ ਸੀ, ਮੈਨੂੰ ਕੋਈ ਗੱਲ ਨਹੀਂ ਸੀਗੀ ਆ ਕੇ ਵੀ ਲੈ ਜੇ ਭਰਾ ਹੋ ਕੇ ਮੇਰੇ ਚਾਹੁੰਦੇ ਤਾਂ ਆ ਲਓ, ਮੈਂ ਦੇ ਦਿੰਦੀ ਹਾਂ ਇਸ ਤਰ੍ਹਾਂ 'ਤੇ। ਪਹਿਲੀ ਵਾਰ ਦੇਖਣ ਨੂੰ ਆਇਆ ਕਿ ਜਿਸ ਤਰ੍ਹਾਂ ਵਿਮੈਨ ਪਾਰਟੀਸਪੇਸ਼ਨ ਕਹਿ ਸਕਦੇ ਹਾਂ, ਜਿਹੜੀ ਇਸ ਵਾਰੀ ਹੁੰਮ ਹੁਮਾ ਕੇ ਜਿਹੜੀਆਂ ਮਹਿਲਾਵਾਂ ਉੱਥੇ ਪਹੁੰਚੀਆਂ, ਓਵਰਆਲ ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਲਈ ਜਿਹੜੀ ਉਹਨਾਂ ਦੀ ਪਾਰਟੀਸਪੇਸ਼ਨ ਅਸੀਂ ਦੇਖੀਏ ਦਿੱਲੀ ਦੇ ਬਾਰਡਰਾਂ 'ਤੇ, ਸੋ ਆਫਟਰ ਫਰੀਡਮ ਸਟਰਗਲ ਜਾਂ ਜਿਹੜੀ ਗੁਰਦੁਆਰਾ ਮੂਵਮੈਂਟ ਮੋਰਚਾ ਤੋਂ ਬਾਅਦ ਮਹਿਲਾ
ਐਜੀਟੇਸ਼ਨ ਦਾ ਹਿੱਸਾ ਬਣਨਾ, ਤੁਸੀਂ ਇਸ ਬਦਲਾਵ ਨੂੰ ਰਾਜਨੀਤੀ ਦੇ ਵਿੱਚ ਹੀ ਓਵਰਆਲ ਕਿਵੇਂ ਦੇਖਦੇ ਹੋ? ਅੱਜ ਦੀ ਸਾਡੀ ਰੂਰਲ ਔਰਤ ਪਹਿਲੀ ਵਾਰ ਉੱਥੇ ਗਈ ਹੈ, ਇਹ ਇੱਕ ਬਹੁਤ ਵੱਡੀ ਸਾਡੀ ਇਸ ਜਿਹੜਾ ਕਿਸਾਨ ਅੰਦੋਲਨ ਹੋਇਆ, ਮੈਂ ਇਹਨਾਂ ਦੀ ਦਾਤ ਦਿੰਦੀ ਹਾਂ, ਮੈਂ ਇਹਨਾਂ ਦੀ ਤਾਰੀਫ ਕਰਦੀ ਹਾਂ ਇਸ ਕਰਕੇ ਕਿ ਇੱਕ ਦੁਨੀਆ ਦੇ ਵਿੱਚ ਦਿਖਾਤਾ ਕਿ ਇੱਕ ਤਾਂ ਐਡਾ ਵੱਡਾ ਅੰਦੋਲਨ ਹਰ ਤਰ੍ਹਾਂ ਦੇ ਦੁੱਖ ਸਹਿ ਕੇ ਸੀਨੇ ਨਾਲ ਲਾ ਕੇ ਆਪਣੀ ਗੱਲ ਲਈ ਦ੍ਰਿੜ ਹੋ ਕੇ ਅੱਗੇ ਵੱਧ ਰਿਹਾ ਪੀਸਫੁਲ ਤਰੀਕੇ ਨਾਲ, ਅਮਨ ਅਮਾਨ ਦੇ ਨਾਲ। ਇੰਨਾ ਲੰਬਾ ਅਮਨ ਰੱਖਣਾ ਬੜਾ ਔਖਾ ਹੁੰਦਾ ਹੈ, 3 ਦਿਨ ਦਾ ਵਿਆਹ ਹੁੰਦਾ ਜਾਂ 1 ਦਿਨ ਦਾ ਵਿਆਹ ਹੁੰਦਾ, ਉੱਥੇ ਵੀ ਆਮ ਤੌਰ 'ਤੇ ਲੜਾਈ ਝਗੜੇ ਹੋ ਜਾਂਦੇ ਨੇ, ਅਤੇ ਤੁਸੀਂ ਇੱਕ ਅੰਦੋਲਨ ਚਲਾਇਆ ਅਮਨ ਰੱਖਿਆ, ਨੰਬਰ 1। ਨੰਬਰ 2 ਕਿ ਸਾਡੀਆਂ ਰੂਰਲ ਮਾਵਾਂ ਭੈਣਾਂ ਬੱਚੀਆਂ ਔਰਤਾਂ ਦੀ ਪਾਰਟੀਸਪੇਸ਼ਨ, ਇਹ ਇੱਕ ਐਸੀ ਨਵੀਂ ਚੀਜ਼ ਅੰਦੋਲਨ ਦੇ ਵਿੱਚ ਇੱਕ ਤਬਦੀਲੀ ਲਿਆਉਂਦੀ ਹੈ ਕਿ ਸਾਡੀਆਂ ਉੱਥੇ ਮਾਵਾਂ ਭੈਣਾਂ ਨੇ ਆਪਣਾ ਘਰ ਬਣਾ ਕੇ ਉੱਥੇ ਬੈਠ ਗਈਆਂ। ਅੱਜ ਇੱਕ ਨਵਾਂ ਪੰਨਾ ਦੇਖਿਆ ਜਾਣਾ ਹੈ ਹਿਸਟਰੀ ਦੇ ਵਿੱਚ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਰਜਿੰਦਰ ਕੌਰ ਭੱਠਲ ਜੀ ਬਹੁਤ ਵਧੀਆ ਲਿਖਦੇ ਨੇ, ਗਾਉਂਦੇ ਨੇ ਔਰ ਪੋਇਟਰੀ 'ਚ ਬੜੇ ਮਾਹਿਰ ਨੇ। ਸੋ ਕੁਛ ਸਾਨੂੰ ਗਾ ਕੇ ਕੁਛ ਸਤਰਾਂ। ਸਿੰਗਲ ਔਰਤ ਦੇ ਉੱਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ, ਪਰੇਸ਼ਾਨੀਆਂ, ਔਖਾ ਹੁੰਦੀਆਂ। ਮੈਂ ਲਿਖਿਆ, ਮੈਂ ਕੋਈ ਰਾਈਟਰ ਨਹੀਂ, ਕਵਿਤਾ ਲਿਖਣ ਵਾਲੀ ਨਹੀਂ ਹਾਂ, ਨਾ ਮੈਂ ਕਵਿਤਾ ਗਾਉਣ ਵਾਲੀ ਹਾਂ। ਮੈਂ ਜਿੰਨੇ ਕੁ ਕੁਛ ਲਿਖੇ ਨੇ ਆਪਣੀ ਜ਼ਿੰਦਗੀ ਦੇ ਦੁਖੀ ਪੰਨਿਆਂ ਦੇ ਇੱਕ ਇੰਸੀਡੈਂਟ ਲਿਖੇ ਹੈਗੇ ਨੇ, ਜੋ ਮੇਰੇ 'ਤੇ ਵਾਪਰ ਰਿਹਾ ਸੀ ਉਸ ਵਕਤ, ਕਿਉਂਕਿ ਮੈਂ ਤਾਂ ਜਿਵੇਂ ਦੱਸਿਆ ਕਿ ਸਿਆਸਤ ਮੇਰੀ ਮੇਰਾ ਸੋਚ ਨਹੀਂ ਸੀ, ਮੇਰੀ ਲਾਈਕਿੰਗ ਨਹੀਂ ਸੀ। ਮੇਰੀ ਲਾਈਕਿੰਗ ਤਾਂ ਇਹੀ ਸੀ ਕਿ ਨਾਵਲ ਪੜ੍ਹਨਾ, ਦੇਖਣਾ, ਹਿਸਟਰੀ, ਸੱਚਾਈ, ਉਹ ਸੀ ਕਿ ਜੋ ਆਮ ਕੁੜੀਆਂ ਦੇ ਜਿਵੇਂ ਤੁਸੀਂ ਬੈਠੇ ਹੋ ਇੰਨੇ ਖੂਬਸੂਰਤ ਤਰੀਕੇ ਨਾਲ ਬੈਠ ਕੇ ਆ ਕੇ, ਮੇਰੇ ਵੀ ਇਹੀ ਸ਼ੌਕ ਸੀ। ਪਰ ਮੇਰੇ ਮਾਂ ਬਾਪ ਦਾ ਸੀਗਾ ਕਿ ਨਹੀਂ, ਇਹ ਸ਼ੌਕ ਸਾਨੂੰ ਅਲਾਓ ਨਹੀਂ ਸੀ, ਫਿਲਮ ਦੇਖਣਾ ਸਾਨੂੰ ਅਲਾਓ ਨਹੀਂ ਸੀ, ਸਾਨੂੰ ਧਾਰਮਿਕ ਗੀਤ ਗਾਉਣਾ ਅਲਾਓ ਸੀਗਾ। ਲੇਕਿਨ ਇਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਇੱਕ ਪ੍ਰੋਫੈਸ਼ਨ ਨੂੰ ਆਪਣੇ ਬਾਪ ਦਾ ਹੁਕਮ ਮੰਨਿਆ। ਅੱਜ ਕੱਲ੍ਹ ਦੀ ਜਨਰੇਸ਼ਨ ਵਿੱਚ ਤੁਸੀਂ ਜ਼ਬਰਦਸਤੀ ਕਰਾ ਕੇ ਦਿਖਾਓ ਕਿਸੇ ਤੋਂ ਅਸੀਂ ਕੀਤਾ। ਇਸ ਕਰਕੇ ਮੈਂ ਦੁੱਖ ਲਿਖੇ ਨੇ ਆਪਣੇ ਕਈ ਥਾਵਾਂ 'ਤੇ ਲਿਖੇ ਨੇ ਅਤੇ ਉਹਦੇ ਵਿੱਚ ਅੱਡ ਅੱਡ ਰੂਪਾਂ ਦੇ ਵਿੱਚ ਹੈਗੇ ਨੇ। ਜਿਵੇਂ ਕਿਸੇ ਕਹਿ ਸਕਾਂ ਮੈਂ, ਜਦੋਂ ਮੇਰੇ ਪਤੀ ਦੀ ਡੈਥ ਹੋਈ ਹੈ ਉਦੋਂ ਮੈਂ ਉਸ ਤਰ੍ਹਾਂ ਦੇ ਲਿਖੇ ਬਰਾਗ ਦੇ ਸੀਗੇ। ਜਦੋਂ ਮੇਰੀ ਮਾਂ ਦੀ ਮੌਤ ਹੋਈ ਹੈ ਤਾਂ ਜਿਹੜੀ ਮੈਂ ਆਪਣੇ ਮਾਂ ਕੋਲ ਦੁੱਖ ਰੋਂਦੀ ਸੀ ਜਾ ਕੇ, ਅਤੇ ਉਸ ਤੋਂ ਬਾਅਦ ਲੱਗਿਆ ਕਿ ਮੈਂ ਕਿਸੇ ਕੋਲ ਨਹੀਂ ਦੁੱਖ ਰੋ ਸਕਦੀ, ਮੈਂ ਆ ਕੇ ਉਸ ਤਰ੍ਹਾਂ ਦੇ ਲਿਖੇ ਹੈਗੇ ਨੇ। ਜਦੋਂ ਮੇਰੇ ਘਰ ਰੱਬ ਨੇ ਬੇਟਾ ਦਿੱਤਾ ਹੈਗਾ ਉਦੋਂ ਮੈਂ ਇਹੀ ਲਿਖਿਆ ਸੀਗਾ ਆ ਕੇ ਕਿ ਕਿਸ ਤਰੀਕੇ ਦੇ ਨਾਲ ਕੱਚੇ ਰਿਸ਼ਤੇ ਜੁੜਦੇ ਦੇਖੇ, ਪੱਕੇ ਟੁੱਟਦੇ ਦੇਖੇ ਨੇ, ਕਿਵੇਂ ਮੈਂ ਧਰਤੀ ਅੰਬਰ ਦੋਨੋਂ ਇਕੱਠੇ ਬਹਿ ਕੇ ਮਿਲਦੇ ਦੇਖੇ ਨੇ। ਘੱਟਿਆਂ 'ਚ, ਮਿੱਟੀਆਂ 'ਚ ਸਪੀਕਰ ਮਾਈਕ ਨਹੀਂ ਸੀ ਹੁੰਦੇ, ਬੋਲ ਬੋਲ ਕੇ ਅੱਜ ਮੇਰੀ ਆਵਾਜ਼ ਵੀ ਰਹੀ ਹੋਈ ਨਹੀਂ ਉਸ ਤਰ੍ਹਾਂ ਦੀ, ਮੇਰੀ ਤਾਂ ਨੋਰਮਲ ਆਵਾਜ਼ ਵੀ ਨਹੀਂ ਰਹੀ, ਇਸ ਤਰ੍ਹਾਂ ਵਿਗੜ ਕੇ ਆਵਾਜ਼ ਉਸ ਥਾਂ 'ਤੇ ਗਈ ਵੀ ਹੈ। ਲੇਕਿਨ ਮੈਨੂੰ ਸ਼ੌਕ ਸੀ, ਮੇਰੇ ਪਤੀ ਨੇ ਜ਼ਰੂਰ ਮੇਰੀਆਂ ਕੈਸੈਟਸ ਭਰ ਕੇ ਤਿਆਰ ਕਰਦੀਆਂ, ਉਹਨਾਂ ਨੂੰ ਚੰਗਾ ਲੱਗਦਾ ਸੀਗਾ, ਉਹਨਾਂ ਕੋਲ ਸਲਾਉਂਦੀ ਸੀ। ਲੇਕਿਨ ਮੈਂ ਗਾਉਣ ਵਾਲੇ ਪਾਸੇ ਜਾਂ ਜਿਵੇਂ ਦੱਸਿਆ ਭੰਗੜੇ ਗਿੱਧੇ ਕੁੜੀਆਂ ਪਾਉਂਦੀਆਂ, ਅਸੀਂ ਹੋਸਟਲਾਂ 'ਚ ਰਹੇ ਹਾਂ, ਉਹ ਸਾਨੂੰ ਲਾਹੌਰ ਨਹੀਂ ਸੀਗਾ। ਉੱਥੇ ਅਸੀਂ ਇਹ ਦੇਖਦੇ ਕਿ ਜਿਹੜੇ ਡੇ ਸਕੋਲਰ ਕੁੜੀਆਂ ਆਉਂਦੀਆਂ ਰੱਖ ਜਾਂਦੀਆਂ ਸਮਾਨ, ਉਹ ਅਸੀਂ ਆਪਣੇ ਕਮਰਿਆਂ 'ਚ ਪਾ ਕੇ ਨੱਚ ਟੱਕ ਕੇ ਆਪਣਾ ਸ਼ੌਕ ਪੂਰਾ ਕਰ ਲੈਂਦੇ ਸੀਗੇ। ਸੋ ਇਹ ਮੇਰੇ ਸ਼ੌਕ ਜ਼ਰੂਰ ਸੀ, ਮੈਂ ਆਪਣੇ ਸ਼ੌਕਾਂ ਦਾ ਕਤਲ ਕੀਤਾ ਆਪਣੇ ਬਾਪ ਦਾ ਹੁਕਮ ਮੰਨਣ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ। ਅਤੇ ਅੱਜ ਦਾ ਜਿਹੜੇ ਸਾਡੇ ਨਵੀਂ ਜੰਮੀ ਜੈਨਰੇਸ਼ਨ ਹੈ, ਉਹਨਾਂ ਦਾ ਕਸੂਰ ਨਹੀਂ ਕੋਈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਸਮਿਆਂ 'ਚ ਅਸੀਂ ਕੀ ਕੀਤਾ। ਤੁਸੀਂ ਕਿਹਾ ਮੇਰੇ ਬੜੇ ਸਾਰੇ ਜਿਹੜੇ ਸ਼ੌਂਕ ਸੀ ਉਹਨਾਂ ਦਾ ਕਤਲ ਹੋਇਆ, ਸੋ ਕੋਈ ਮਲਾਲ ਅੱਜ ਵੀ ਤੁਹਾਡੇ ਮਨ 'ਚ ਹੋਏ ਕਿ ਜਿੱਦਾਂ ਤੁਸੀਂ ਕਹਿ ਰਹੇ ਸੀ ਕਿ ਮੈਂ ਉਦੋਂ ਪੋਲੀਟਿਕਸ ਨੂੰ ਚੂਜ਼ ਕੀਤਾ, ਸੋ ਮੇਰੇ ਕੋਲ ਚੋਇਸ ਹੋਈ ਸੀ, ਕੋਈ ਅੱਜ ਤੁਹਾਨੂੰ ਲੱਗਦਾ ਕਿ ਮੈਨੂੰ ਪੋਲੀਟਿਕਸ ਨਹੀਂ ਚੂਜ਼ ਕਰਨੀ ਚਾਹੀਦੀ ਸੀ? ਨਹੀਂ, ਮੇਰਾ ਲਾਈਕਿੰਗ ਨਹੀਂ ਸੀ, ਮੈਂ ਪੋਲੀਟਿਕਸ, ਸੱਚੀ ਗੱਲ ਮੈਂ ਹੇਟ ਕਰਦੀ ਸੀ। ਤੁਸੀਂ ਕਿਹਾ ਕਿ ਸ਼ੌਂਕ ਮੇਰੇ ਵਿੱਚ ਰਹੇ, ਨਹੀਂ ਕਹਿੰਦੀ ਨਾ, ਮੈਂ ਤਾਂ ਇੱਕ ਆਮ ਪਿੰਡੂ ਘਰ ਦੀ ਲੜਕੀ ਤਰ੍ਹਾਂ, ਮੇਰੇ ਆਮ ਸਧਾਰਨ ਸ਼ੌਂਕ ਸੀਗੇ ਜੋ ਹਰ ਕੁੜੀ ਦੇ ਹੁੰਦੇ ਆ, ਮੇਰੇ ਵੀ ਉਹੀ ਸੀਗੇ। ਅਤੇ ਲੇਕਿਨ ਉਹ ਮੇਰੇ ਵਾਸਤੇ ਦੂਜੇ ਪਾਸੇ ਆ ਗਿਆ ਆ ਕਿ ਤੁਸੀਂ, ਤੁਹਾਡੇ ਪਿਤਾ ਦਾ ਹੁਕਮ ਹੈ, ਹੁਕਮ ਵੀ ਨਹੀਂ ਦਿੱਤਾ ਉਹਨਾਂ ਨੇ, ਪ੍ਰਪੋਜ਼ਲ ਸੀ ਮੇਰੇ ਪਿਤਾ ਦੀ।